ਹੁਣ ਤੱਕ ਦੁਨੀਆ ਤੇ ਬਹੁਤ ਸਾਰੇ ਸਕੈਂਡਲ ਹੋਏ ਨੇ। ਬਹੁਤ ਸਾਰੇ ਸਕੈਂਡਲ ਤੁਸੀਂ ਪੜ੍ਹੇ ਅਤੇ ਸੁਣੇ ਹੋਣਗੇ। ਸਕੈਂਡਲ ਨਕਲੀ ਨੋਟਾਂ ਦੀ। ਪਰ ਜਿਸ ਸਕੈਂਡਲ ਦੀ ਅੱਜ ਆਪਾਂ ਗੱਲ ਕਰਾਂਗੇ, ਇਹ ਸਕੈਂਡਲ ਹੋਇਆ ਸੀ ਅਸਲੀ ਨੋਟਾਂ ਦਾ। ਸੋਚੋ, ਜੇ ਮੈਂ ਆਖਾਂ ਇੱਕ ਆਮ ਜਿਹੇ ਬੰਦੇ ਨੇ ਬਿਨਾਂ ਸਰਕਾਰ ਦੀ ਇਜਾਜ਼ਤ ਤੋਂ ਅਸਲੀ ਨੋਟ ਛਪਵਾ ਲਏ। ਬਿਲਕੁਲ ਅਸਲੀ ਨੋਟ। ਉਸੇ ਕੰਪਨੀ ਕੋਲੋਂ ਨੋਟ ਛਪਵਾਏ ਜਿੱਥੋਂ ਸਰਕਾਰ ਛਪਵਾਉਂਦੀ ਸੀ। ਪੁਰਤਗਾਲ ਦੇ ਇਤਿਹਾਸ ਵਿੱਚੋਂ ਅੱਜ ਇੱਕ ਕਹਾਣੀ। ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਰੇਡੀਓ। ਗੱਲ ਹੈ ਸਾਲ 1925 ਪੁਰਤਗਾਲ ਦੀ। ਅਰਤੂਰ ਆਲਵਸ਼ ਰਾਈਸ ਨਾਮ ਦੇ ਬੰਦੇ ਨੇ ਨਕਲੀ ਫਾਈਲਾਂ ਅਤੇ ਡਾਕੂਮੈਂਟ ਲਾ ਕੇ ਪ੍ਰਿੰਟਿੰਗ ਕੰਪਨੀ ਕੋਲੋਂ ਪੁਰਤਗਾਲ ਦੀ GDP ਦੇ 1% ਜਿੰਨੇ ਅਸਲੀ ਨੋਟ ਛਪਵਾ ਲਏ ਸਨ। ਇਸ ਸਕੈਂਡਲ ਨੇ ਨਾ ਸਿਰਫ ਪੁਰਤਗਾਲ ਦਾ ਬੈਂਕਿੰਗ ਸਿਸਟਮ ਹਿਲਾਇਆ, ਸਗੋਂ ਪੁਰਤਗਾਲ ਦੀ ਸਿਆਸਤ ਬਦਲ ਦਿੱਤੀ ਅਤੇ ਤਾਨਾਸ਼ਾਹੀ ਦਾ ਰਾਹ ਖੋਲ੍ਹਿਆ। ਇਹ ਬੰਦਾ ਹੀਰੋ ਸੀ ਜਾਂ ਵਿਲਨ, ਇਹ ਤੁਸੀਂ ਕਮੈਂਟਾਂ ਵਿੱਚ ਦੱਸਿਓ। ਕਹਾਣੀ ਮੈਂ ਸੁਣਾ ਦਿੰਨਾ। ਅਰਤੂਰ ਦਾ ਜਨਮ ਸਾਲ 1986 ਲਿਸਬਨ ਵਿੱਚ ਹੋਇਆ। ਇੱਕ ਆਮ ਜਿਹੇ ਪਰਿਵਾਰ ਵਿੱਚ ਪਾਲਣ ਪੋਸ਼ਣ ਹੋਇਆ, ਪਰ ਬੰਦੇ ਦੇ ਅੰਬੀਸ਼ਨ ਬਹੁਤ ਵੱਡੇ ਸੀ। ਹਮੇਸ਼ਾ ਪੈਸਾ, ਇੱਜ਼ਤ, ਪਾਵਰ ਕਮਾਉਣੀ ਚਾਹੁੰਦਾ ਸੀ। ਘਰਦਿਆਂ ਨੇ ਇੰਜੀਨੀਅਰਿੰਗ ਕਰਨ ਲਈ ਲਾ ਦਿੱਤਾ। ਥੋੜ੍ਹਾ ਜਿਹਾ ਪੜ੍ਹਿਆ, ਫਿਰ ਛੱਡ ਦਿੱਤੀ। ਪਰ ਜੁਗਾੜ ਲਾ ਕੇ ਆਕਸਫੋਰਡ ਪੋਲੀਟੈਕਨਿਕ ਸਕੂਲ ਆਫ ਇੰਜੀਨੀਅਰਿੰਗ ਨਾਂ ਦੀ ਇੱਕ ਫੇਕ ਸੰਸਥਾ ਤੋਂ ਇੰਜੀਨੀਅਰਿੰਗ ਦਾ ਨਕਲੀ ਸਰਟੀਫਿਕੇਟ ਬਣਾ ਲਿਆ, ਤਾਂ ਜੋ ਲੋਕ ਇੰਜੀਨੀਅਰ ਸਮਝਣ ਤੇ ਇੰਜੀਨੀਅਰ ਸਾਹਿਬ ਕਹਿਣ। ਦਿਮਾਗ ਜਵਾਨ ਦਾ ਸ਼ੁਰੂ ਤੋਂ ਹੀ ਠੱਗੀਆਂ ਠੋਰੀਆਂ ਵਾਲਾ ਸੀ। ਅਰਤੂਰ ਫਿਰ ਅੰਗੋਲਾ ਕੰਮ ਕਰਨ ਲਈ ਗਿਆ। ਅੰਗੋਲਾ ਉਸ ਸਮੇਂ ਪੁਰਤਗਾਲ ਦੀ ਕਲੋਨੀ ਸੀ। ਉੱਥੇ ਉਹ ਇੱਕ ਕੰਪਨੀਆਂ ਅੰਬਾਕਾ ਵਿੱਚ ਕੰਮ ਕਰਨ ਲੱਗ ਪਿਆ। ਕੰਪਨੀ ਵਿੱਚ ਕੰਮ ਕਰਦੇ ਕੰਪਨੀ ਦੇ ਨਕਲੀ ਚੈੱਕ ਬਣਾ ਕੇ ਪਾਸ ਕਰਵਾ ਕੇ ਪੈਸੇ ਇੱਧਰ ਉੱਧਰ ਕਰਨ ਲੱਗ ਪਿਆ। ਪਰ ਇੱਕ ਦਿਨ ਫੜਿਆ ਗਿਆ ਅਤੇ ਜੇਲ੍ਹ ਹੋ ਗਈ। ਕੁਝ ਦਿਨਾਂ ਬਾਅਦ ਛੁੱਟ ਕੇ ਬਾਹਰ ਆ ਗਿਆ। ਪਰ ਜਿੰਨੇ ਦਿਨ ਜੇਲ੍ਹ ਵਿੱਚ ਰਿਹਾ, ਇਹੀ ਸੋਚਦਾ ਰਿਹਾ ਕਿ ਆਹ ਛੋਟੇ-ਮੋਟੇ ਕੰਮਾਂ ਨਾਲ ਗੱਲ ਨਹੀਂ ਬਣਨੀ, ਕੁਝ ਵੱਡਾ ਕਰਨਾ ਪੈਣਾ। ਇਸ ਨੇ ਸੋਚਿਆ ਕਿ ਜੇ ਆਹ ਚੈੱਕਾਂ ਵਾਲੀ ਗੇਮ ਛੱਡ ਕੇ ਸਿੱਧਾ ਬੈਂਕ ਨੋਟਾਂ ਵਾਲੀ ਗੇਮ ਖੇਡ ਲਵਾਂ। ਉੱਥੇ ਜੇਲ੍ਹ ਵਿੱਚ ਹੀ ਇਸ ਨੇ ਦੁਨੀਆ ਦੇ ਸਭ ਤੋਂ ਵੱਡੇ ਸਕੈਂਡਲਾਂ ਵਿੱਚੋਂ ਇੱਕ ਦਾ ਪਲਾਨ ਤਿਆਰ ਕੀਤਾ। ਜ਼ਿਆਦਾਤਰ ਠੱਗ ਕੀ ਕਰਦੇ ਨੇ, ਨਕਲੀ ਨੋਟ ਛਾਪੇ, ਫਿਰ ਹੌਲੀ-ਹੌਲੀ ਚਲਾਉਂਦੇ ਰਹੇ। ਪਰ ਨਕਲੀ ਨੋਟ ਵਿੱਚ ਰਿਸਕ ਬਹੁਤ ਹੁੰਦਾ ਤੇ ਖਰਚਾ ਵੀ ਆਪਣਾ ਲੱਗਦਾ। ਇਸ ਦਾ ਪਲਾਨ ਇਹ ਸੀ ਕਿ ਨੋਟ ਨਕਲੀ ਨਹੀਂ, ਅਸਲੀ ਛਪਾਏ ਜਾਣ, ਜਿਨ੍ਹਾਂ ਨੂੰ ਬੈਂਕ ਵੀ ਨਾ ਕਰੇ ਅਤੇ ਨਾ ਹੀ ਕੋਈ ਫੜੇ। ਅਰਤੂਰ ਨੇ ਇੱਕ ਜਾਲੀ ਕੰਟਰੈਕਟ ਤਿਆਰ ਕੀਤਾ, ਜਿਸ ਵਿੱਚ ਲਿਖਿਆ ਸੀ ਬੈਂਕ ਆਫ ਪੁਰਤਗਾਲ ਉਸ ਨੂੰ ਇਜਾਜ਼ਤ ਦੇ ਰਿਹਾ ਹੈ ਕਿ ਅੰਗੋਲਾ ਵਿੱਚ ਵਰਤਣ ਲਈ 500 ਸਕੂਦੋ ਦੇ ਨੋਟ ਛਪਵਾ ਸਕਦਾ ਹੈ। ਅੰਗੋਲਾ ਦੇਸ਼, ਜਿਵੇਂ ਕਿ ਮੈਂ ਪਿੱਛੇ ਵੀ ਦੱਸਿਆ, ਉਸ ਸਮੇਂ ਪੁਰਤਗਾਲ ਦੀ ਕਲੋਨੀ ਸੀ। ਐਸਕੂਦੋ ਉਸ ਸਮੇਂ ਪੁਰਤਗਾਲ ਦੀ ਕਰੰਸੀ ਸੀ। ਇਹ ਜਿਹੜਾ ਦਸਤਾਵੇਜ਼ ਇਸ ਨੇ ਬਣਾਇਆ ਸੀ, ਇਹ ਨਕਲੀ ਸੀ, ਪਰ ਅਸਲੀ ਹੀ ਲੱਗਦਾ ਸੀ। ਨਕਲੀ ਮੋਹਰਾਂ, ਨਕਲੀ ਸਾਈਨ, ਹਰ ਚੀਜ਼ ਨਕਲੀ ਪਰ ਅਸਲੀ ਤੋਂ ਉੱਤੇ। ਉਸ ਵਿੱਚ ਇਹ ਸਰਕਾਰ ਦਾ ਬੰਦਾ ਬਣਿਆ ਅਤੇ ਬੈਂਕ ਆਫ ਪੁਰਤਗਾਲ ਦੀ ਪਰਮਿਸ਼ਨ ਨਾਲ ਇਸ ਨੂੰ ਅੰਗੋਲਾ ਲਈ ਨੋਟ ਛਾਪਣ ਦੀ ਆਗਿਆ ਦਿੱਤੀ ਗਈ ਸੀ। ਉਹ ਕਾਗਜ਼ ਲੈ ਕੇ ਇਹ ਲੰਡਨ ਦੀ ਮਸ਼ਹੂਰ ਪ੍ਰਿੰਟਿੰਗ ਕੰਪਨੀ ਵਾਟਰਲੋ ਐਂਡ ਸੰਸ ਕੋਲ ਗਿਆ। ਇਹ ਕੰਪਨੀ ਆਫੀਸ਼ੀਅਲ ਪੁਰਤਗਾਲੀ ਕਰੰਸੀ ਨੋਟ ਛਾਪਦੀ ਸੀ। ਵਾਟਰਲੋ ਵਾਲਿਆਂ ਨੇ ਪੇਪਰ ਵੈਰੀਫਾਈ ਕੀਤੇ ਅਤੇ ਜੋ ਜ਼ਰੂਰੀ ਕਾਰਵਾਈਆਂ ਹੁੰਦੀਆਂ ਨੇ ਉਹ ਪੂਰੀਆਂ ਕੀਤੀਆਂ ਅਤੇ ਨੋਟ ਛਾਪ ਦਿੱਤੇ। ਕਿਉਂਕਿ ਅਰਤੂਰ ਨੇ ਨੋਟ ਛਪਵਾਉਣ ਵਾਲੇ ਪੁਰਤਗਾਲ ਬੈਂਕ ਦੇ ਸਾਰੇ ਸਿਸਟਮ ਨੂੰ ਹੂਬਹੂ ਕਾਪੀ ਕੀਤਾ ਸੀ। ਨੋਟ ਸੇਮ ਕਾਗਜ਼, ਸਾਰੇ ਉਹੀ ਸਿਕਿਉਰਿਟੀ ਫੀਚਰ। ਅਰਤੂਰ ਨੇ ਇੱਕ ਨਕਲੀ ਜੁਗਾੜ ਲਾ ਕੇ ਅਸਲੀ ਨੋਟ ਛਪਵਾ ਲਏ। ਨੋਟ ਕਿੰਨੇ ਛਪੇ? 500 ਵਾਲੇ 2 ਲੱਖ ਨੋਟ ਛਾਪੇ ਗਏ। ਟੋਟਲ ਫੇਸ ਵੈਲਿਊ ਬਣਦੀ ਹੈ 100 ਮਿਲੀਅਨ ਸਕੂਦਸ਼। ਹੁਣ ਜਾਣਦੇ ਆ ਇਹ ਸਭ ਹੋਇਆ ਕਿਵੇਂ। ਇਸ ਪਲਾਨ ਵਿੱਚ ਅਰਤੂਰ ਨਾਲ 3 ਬੰਦੇ ਹੋਰ ਸੀ। ਯੋਜ਼ੇ ਬੰਦੇਰਾ, ਪੁਰਤਗਾਲੀ ਅਫਸਰਸ਼ਾਹੀ ਵਿੱਚ ਇਸ ਦਾ ਕਨੈਕਸ਼ਨ ਸੀ। ਕਰੇਲ ਮਾਰੰਗ, ਡੱਚ ਬਿਜ਼ਨਸਮੈਨ ਅਤੇ ਬੈਂਕਰ ਸੀ। ਅਡੋਲਫ ਹੈਨਿਸ, ਜਰਮਨ ਟਰੇਡਰ ਸੀ। ਵਾਟਰਲੋ ਕੰਪਨੀ ਨਾਲ ਗੱਲਬਾਤ ਕਰਨ ਲਈ ਕਰੇਲ ਮਾਰੰਗ ਨੂੰ ਅੱਗੇ ਕੀਤਾ ਗਿਆ ਸੀ ਅਤੇ ਕੰਪਨੀ ਦੇ ਮਾਲਕ ਨਾਲ ਗੱਲਬਾਤ ਉਸੇ ਨੇ ਕੀਤੀ
ਅਤੇ ਉਸ ਨੂੰ ਵਿਸ਼ਵਾਸ ਵਿੱਚ ਲਿਆ ਕਿਉਂਕਿ ਉਹ ਬੈਂਕਰ ਸੀ ਅਤੇ ਉਸ ਤੇ ਜਲਦੀ ਯਕੀਨ ਕਰ ਲਿਆ ਗਿਆ। ਅਰਤੂਰ ਨੇ ਹਰ ਚੀਜ਼ ਨੂੰ ਬਰੀਕੀ ਨਾਲ ਡਿਜ਼ਾਈਨ ਕੀਤਾ ਸੀ, ਇੱਥੋਂ ਤੱਕ ਕਿ ਨੋਟਾਂ ਦੇ ਸੀਰੀਅਲ ਨੰਬਰ ਤੱਕ ਉਸ ਨੂੰ ਪਤਾ ਸੀ। ਪਰ ਕੁਝ ਨੰਬਰ ਮੈਚ ਹੋ ਗਏ। ਇਹ ਗੱਲ ਆਪਾਂ ਅੱਗੇ ਕਰਾਂਗੇ। ਜ਼ਰੂਰ ਕੁਝ ਲੋਕ ਅੰਦਰ ਦੇ ਵੀ ਅਰਤੂਰ ਨਾਲ ਮਿਲੇ ਹੋਣਗੇ। ਨੀਦਰਲੈਂਡ ਵੱਲੋਂ ਨੋਟ ਪੁਰਤਗਾਲ ਵਿੱਚ ਲਿਆਂਦੇ ਗਏ ਸਨ। ਇੰਨਾ ਸਾਰਾ ਪੈਸਾ ਹੱਥ ਵਿੱਚ ਆ ਗਿਆ, ਪਰ ਉਸ ਨੂੰ ਮਾਰਕੀਟ ਵਿੱਚ ਕਿੱਦਾਂ ਲਿਆਂਦਾ ਜਾਵੇ, ਕਿਉਂਕਿ ਡਾਇਰੈਕਟ ਤਾਂ ਤੁਸੀਂ ਇੰਨਾ ਪੈਸਾ ਖਰਚ ਕਿਵੇਂ ਕਰੋਗੇ? ਇਹ ਤਾਂ ਇਲੀਗਲ ਹੋਵੇਗਾ, ਫੜੇ ਜਾ ਸਕਦੇ ਹੋ ਕਿਉਂਕਿ ਸ਼ੱਕ ਛੇਤੀ ਹੋਵੇਗਾ। ਅਰਤੂਰ ਹੋਰਾਂ ਨੇ ਇੱਥੇ ਵੀ ਸਿਰੇ ਦਾ ਦਿਮਾਗ ਲਾਇਆ। ਇੱਕ ਨਵਾਂ ਬੈਂਕ ਬਣਾਇਆ ਗਿਆ, ਨਾਮ ਰੱਖਿਆ ਗਿਆ ਬੈਂਕੋ ਡੂ ਅੰਗੋਲਾ ਈ ਮੈਟਰੋਪੋਲ। ਕਾਗਜ਼ਾਂ ਵਿੱਚ ਇਹ ਬੈਂਕ ਸੀ ਜਿਸ ਦਾ ਮਕਸਦ ਰੱਖਿਆ ਗਿਆ ਪੁਰਤਗਾਲ ਤੇ ਅੰਗੋਲਾ ਦੇ ਵਿਚਕਾਰ ਡਿਵੈਲਪਮੈਂਟ, ਇਨਵੈਸਟਮੈਂਟ, ਟ੍ਰੇਡ ਹੋਰ ਚੀਜ਼ਾਂ ਨੂੰ ਪ੍ਰਮੋਟ ਕਰਨਾ। ਪਰ ਹਕੀਕਤ ਵਿੱਚ ਇਹ ਬੈਂਕ ਇੱਕ ਮਨੀ ਲਾਂਡਰਿੰਗ ਦੀ ਮਸ਼ੀਨ ਸੀ। ਇਸ ਰਾਹੀਂ ਛਪਾਏ ਗਏ ਸਾਰੇ ਨੋਟ ਹੌਲੀ-ਹੌਲੀ ਕਰਕੇ ਸਿਸਟਮ ਵਿੱਚ ਪਾਏ ਗਏ। ਇਸ ਪੈਸੇ ਨਾਲ ਜ਼ਮੀਨਾਂ, ਕਾਰੋਬਾਰ, ਜਾਇਦਾਦ ਖਰੀਦੇ ਗਏ, ਵੱਡੀਆਂ ਕੰਪਨੀਆਂ ਵਿੱਚ ਹਿੱਸੇ ਪਾਏ ਗਏ, ਇੱਥੋਂ ਤੱਕ ਕਿ ਅਰਤੂਰ ਹੁਣੀ ਬੈਂਕ ਆਫ ਪੁਰਤਗਾਲ ਦੇ ਸ਼ੇਅਰ ਵੀ ਖਰੀਦਣ ਲੱਗੇ ਤਾਂ ਜੋ ਬੈਂਕ ਨੂੰ ਅੰਦਰੋਂ ਕਾਬੂ ਕੀਤਾ ਜਾ ਸਕੇ। ਇਸ ਦਾ ਵਿਜ਼ਨ ਐਡਾ ਵੱਡਾ ਸੀ ਕਿ ਇੱਕ ਫਰੋਡ ਰਾਹੀਂ ਬੈਂਕ ਆਫ ਪੁਰਤਗਾਲ ਤੇ ਕੰਟਰੋਲ ਕਰਨ ਦੀ ਸੋਚ ਰਿਹਾ ਸੀ। ਹੁਣ ਇੱਥੇ ਸਵਾਲ ਉੱਠੇਗਾ ਕਿ ਅਰਤੂਰ ਨੇ ਬੈਂਕ ਕਿੱਦਾਂ ਖੋਲ੍ਹ ਲਿਆ, ਪਰਮਿਸ਼ਨ ਕਿੱਦਾਂ ਮਿਲ ਗਈ? ਯਾਦ ਰੱਖੋ ਕਿ ਜਿਹੜੇ ਲੋਕ ਅਰਤੂਰ ਦੇ ਨਾਲ ਸਨ ਉਹ ਪਹਿਲਾਂ ਹੀ ਬਹੁਤ ਪੈਸੇ ਵਾਲੇ ਸਨ ਅਤੇ ਉਹਨਾਂ ਟਾਈਮਾਂ ਵਿੱਚ ਬੈਂਕ ਖੋਲ੍ਹਣਾ ਕੋਈ ਔਖਾ ਕੰਮ ਨਹੀਂ ਸੀ। ਇਹ ਫਰਾਡ ਪੁਰਤਗਾਲ ਵਿੱਚ ਕਈ ਮਹੀਨੇ ਚੱਲਦਾ ਰਿਹਾ। ਇਹ ਨੋਟ ਹਰ ਜਗ੍ਹਾ ਬਿਨਾਂ ਸ਼ੱਕ ਦੇ ਅਸੈਪਟ ਕੀਤੇ ਜਾ ਰਹੇ ਸਨ ਕਿਉਂਕਿ ਨੋਟ ਅਸਲੀ ਸਨ। ਪੈਸਾ ਮਿਕਸ ਹੁੰਦਾ ਰਿਹਾ, ਬੈਂਕ ਵੱਧਦਾ ਰਿਹਾ। ਅਰਤੂਰ ਹੋਰਾਂ ਨੇ ਪੁਰਤਗਾਲ ਦੀ ਹਰ ਚੀਜ਼ ਵਿੱਚ ਹਿੱਸਾ ਪਾ ਲਿਆ। ਲੋਕਾਂ ਦੀ ਮਦਦ ਵੀ ਕਰਨ ਲੱਗੇ। ਅਰਤੂਰ ਹੁਣੀ ਕਰਨ ਲੱਗੇ ਮਹਿੰਗੀਆਂ ਪਾਰਟੀਆਂ। ਚਾਰੇ ਪਾਸੇ ਬੱਲੇ-ਬੱਲੇ ਲੋਕ ਅਰਤੂਰ ਨੂੰ ਇੱਕ ਸਫਲ ਬਿਜ਼ਨਸਮੈਨ ਮੰਨਣ ਲੱਗੇ। ਸਮਝ ਲਓ ਕਿ ਅਰਤੂਰ ਐਮਸਟਾਈਨ ਬਣਿਆ ਪਿਆ ਸੀ। ਪਰ ਅਰਤੂਰ ਦਾ ਸਾਰਾ ਸਾਮਰਾਜ ਕਾਗਜ਼ੀ ਜਾਲਸਾਜ਼ੀ ਤੇ ਖੜਾ ਸੀ। ਕਹਿੰਦੇ ਵੀ ਇੱਕ ਦਿਨ ਢਹਿ ਜਾਂਦਾ ਜਿਹਦੀ ਨੀਂਹ ਕੱਚੀ ਹੋਵੇ। ਉਹ ਦਿਨ ਆ ਗਿਆ। ਇੱਕ ਦਿਨ ਇੱਕ ਬੈਂਕਰ ਦੇ ਹੱਥ 2-500 ਸਕੂਦੋ ਦੇ ਨੋਟ ਲੱਗੇ। ਦੋਨਾਂ ਦਾ ਸੀਰੀਅਲ ਨੰਬਰ ਸੇਮ, ਡਿਜ਼ਾਈਨ ਸੇਮ, ਨੋਟ ਵੀ ਅਸਲੀ। ਆ ਚੱਲ ਕੀ ਰਿਹਾ? ਅਗਲਾ ਸਿੱਧਾ ਜਾ ਵੱਜਾ ਬੈਂਕ ਆਫ ਪੁਰਤਗਾਲ ਵਿੱਚ। ਯਾਦ ਰੱਖੋ, ਬੈਂਕਰ ਦੀ ਨਜ਼ਰ ਪੈਸੇ ਪ੍ਰਤੀ ਬਹੁਤ ਪਾਰਖੀ ਹੁੰਦੀ ਹੈ। ਬੈਂਕਰ ਪੁਰਤਗਾਲ ਵਿੱਚ ਉਸ ਟਾਈਮ ਵੀ ਬਹੁਤ ਸੀ ਤੇ ਅੱਜ ਵੀ ਬਹੁਤ ਨੇ। ਜਦੋਂ ਬੈਂਕ ਆਫ ਪੁਰਤਗਾਲ ਨੂੰ ਇਹ ਪਤਾ ਲੱਗਾ ਤਾਂ ਉਹਨਾਂ ਨੇ ਕਿਹਾ ਕਿ ਪਤਾ ਕਰਵਾਓ ਕਿ ਚੱਕਰ ਕੀ ਹੈ। ਹੌਲੀ-ਹੌਲੀ ਕੁਝ ਨੋਟ ਹੋਰ ਨਿਕਲੇ ਅਤੇ ਬੈਂਕ ਵੱਲੋਂ ਜਾਂਚ ਦੇ ਹੁਕਮ ਦੇ ਦਿੱਤੇ ਗਏ। ਪਤਾ ਲੱਗਾ ਕਿ 500 ਦੇ ਨੋਟ ਜਿੰਨੇ ਅਥੋਰਾਈਜ਼ਡ ਨੇ ਉਸ ਤੋਂ ਜ਼ਿਆਦਾ ਹਨ। ਜਿੱਦਾਂ ਹੀ ਪਤਾ ਲੱਗਾ ਕਿ ਮਾਰਕੀਟ ਵਿੱਚ 500 ਦੇ ਫਰਾਡ ਨੋਟ ਚੱਲ ਰਹੇ ਹਨ, ਲੋਕਾਂ ਨੇ ਬੈਂਕਾਂ 'ਚੋਂ ਪੈਸੇ ਕਢਵਾਉਣ ਲਈ ਲਾਈਨਾਂ ਲਾ ਦਿੱਤੀਆਂ। ਸਕੂਦੋ ਦੀ ਵੈਲਿਊ ਡਿੱਗਣ ਲੱਗੀ। ਕਿਸੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਜਿਹੜਾ ਉਹਨਾਂ ਦੇ ਹੱਥ ਵਿੱਚ ਨੋਟ ਹੈ ਉਹ ਨਕਲੀ ਹੈ ਜਾਂ ਅਸਲੀ। ਬੈਂਕ ਨੂੰ ਸਾਰੇ 500 ਦੇ ਨੋਟ ਰੀਕਾਲ ਕਰਨੇ ਪਏ। 500 ਦੇ ਸਾਰੇ ਨੋਟ ਵਾਪਸ ਲੈ ਲਏ ਗਏ, ਜਿਸ ਨਾਲ ਬੈਂਕ ਸਿਸਟਮ ਨਹੀਂ ਸਰਕਾਰ ਵੀ ਹਿੱਲ ਗਈ। ਉਧਰ ਪੱਤਰਕਾਰ ਵੀ ਖੋਜਬੀਨ ਕਰਨ ਲੱਗ ਪਏ, ਖਾਸ ਕਰਕੇ ਉਸ ਸਮੇਂ ਦੀ ਅਖਬਾਰ ਉਹ ਸਕਿਓਲੋ ਨੇ ਸਾਰਾ ਕੁਝ ਲੱਭ ਲਿਆ ਅਤੇ 5 ਦਸੰਬਰ 1925 ਨੂੰ ਅਖਬਾਰ ਦੇ ਫਰੰਟ ਪੇਜ ਤੇ ਇੱਕ ਵੱਡਾ ਆਰਟੀਕਲ ਛਾਪਿਆ ਅਤੇ ਸਾਰਾ ਫਰਾਡ ਐਕਸਪੋਜ਼ ਕਰ ਦਿੱਤਾ। ਅਗਲੇ ਦਿਨ ਏਜੰਸੀਆਂ ਨੇ ਬੈਂਕ ਅੰਗੋਲਾ ਵਾਲੇ ਤੇ ਛਾਪਾ ਮਾਰਿਆ ਅਤੇ ਸਭ ਕੁਝ ਆਪਣੇ ਕਬਜ਼ੇ ਵਿੱਚ ਲੈ ਲਿਆ। ਜਦ ਲੋਕਾਂ ਨੇ ਅਖਬਾਰ ਦਾ ਆਰਟੀਕਲ ਪੜ੍ਹਿਆ ਜਿਸ ਦਾ ਸਿਰਲੇਖ ਸੀ ਕੰਟਰੀ ਇਨ ਕ੍ਰਾਈਸਿਸ, ਲੋਕਾਂ ਨੂੰ ਇੱਕਦਮ ਝਟਕਾ ਲੱਗਾ। ਜਿਸ ਅਰਤੂਰ ਨੂੰ ਉਹ ਹੀਰੋ ਸਮਝ ਰਹੇ ਸਨ ਉਹ ਠੱਗ ਨਿਕਲਿਆ। ਬਾਅਦ ਵਿੱਚ ਅਰਤੂਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਬੈਂਕ ਆਫ ਪੁਰਤਗਾਲ ਵੱਲੋਂ ਲੰਡਨ ਵਾਲੀ ਨੋਟ ਛਾਪਣ ਵਾਲੀ ਕੰਪਨੀ ਜਿਸ ਨੇ ਇਹ ਨੋਟ ਛਾਪੇ, ਇੰਗਲੈਂਡ ਦੀ ਕੋਰਟ ਵਿੱਚ ਉਸ ਤੇ ਵੀ ਕੇਸ ਕੀਤਾ ਸੀ। ਇਲਜ਼ਾਮ ਲਾਇਆ ਗਿਆ ਕਿ ਤੁਸੀਂ ਨੋਟ ਛਾਪਣ ਤੋਂ ਪਹਿਲਾਂ ਵੈਰੀਫਿਕੇਸ਼ਨ ਚੰਗੀ ਤਰ੍ਹਾਂ ਨਹੀਂ ਕੀਤੀ। ਹੋ ਸਕਦਾ ਨੋਟ ਰਜ਼ਾਮੰਦੀ ਨਾਲ ਛਾਪੇ ਗਏ ਹੋਣ। ਇਹ ਕੇਸ ਕਾਫੀ ਦੇਰ ਚੱਲਿਆ। ਬਾਅਦ ਵਿੱਚ ਫੈਸਲਾ ਪੁਰਤਗਾਲ ਦੇ ਹੱਕ ਵਿੱਚ ਆਇਆ। ਇਸ ਕੰਪਨੀ ਨੂੰ 6 ਲੱਖ ਪੌਂਡ ਪੁਰਤਗਾਲ ਨੂੰ ਪੇ ਕਰਨ ਦਾ ਹੁਕਮ ਕੋਰਟ ਵੱਲੋਂ ਦਿੱਤਾ ਗਿਆ। ਇਹ ਕੇਸ ਹਿਸਟਰੀ ਵਿੱਚ
ਬ੍ਰਿਟਿਸ਼ ਕਾਰਪੋਰੇਟ ਦੇ ਖਿਲਾਫ ਇੱਕ ਮਿਸਾਲ ਬਣ ਗਿਆ। ਅਰਤੂਰ ਤੇ ਟ੍ਰਾਇਲ 1930 ਵਿੱਚ ਸ਼ੁਰੂ ਹੋਇਆ। ਉਸ ਨੇ ਖੁਦ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਬਹੁਤ ਸਾਰੇ ਸਬੂਤ ਉਸ ਦੇ ਖਿਲਾਫ ਸਨ। ਕੋਰਟ ਨੇ ਉਸ ਨੂੰ 20 ਸਾਲ ਦੀ ਸਜ਼ਾ ਸੁਣਾਈ, ਪਰ ਆਪਣੇ ਗੁੱਡ ਬਿਹੇਵੀਅਰ ਕਰਕੇ ਉਸ ਨੂੰ 10 ਸਾਲ ਬਾਅਦ ਛੱਡ ਦਿੱਤਾ ਗਿਆ। ਜੀਵਨ ਦੇ ਆਖਰੀ ਸਾਲਾਂ ਵਿੱਚ ਉਹ ਨੋਰਮਲ ਅਤੇ ਸ਼ਾਂਤ ਰਿਹਾ। 1995 ਵਿੱਚ 59 ਸਾਲ ਦੀ ਉਮਰ ਵਿੱਚ ਅਰਤੂਰ ਮਰ ਗਿਆ। ਇਸ ਸਾਰੇ ਕਰਕੇ ਲੋਕਾਂ ਦਾ ਵਿਸ਼ਵਾਸ ਸਰਕਾਰ ਤੋਂ ਉੱਠ ਗਿਆ। ਫਸਟ ਰਿਪਬਲਿਕ ਦੀ ਸਰਕਾਰ ਡਗਮਗਾ ਗਈ। ਫੌਜ ਵੱਲੋਂ ਤਖਤੇ ਤੇ ਕਬਜ਼ਾ ਕਰ ਲਿਆ ਗਿਆ ਅਤੇ ਸਾਰਾ ਕੰਟਰੋਲ ਸਲਾਜ਼ਾਰ ਨੇ ਆਪਣੇ ਹੱਥ ਵਿੱਚ ਲੈ ਲਿਆ। ਇਸ ਨੂੰ ਇਸਤਾਦੋ ਨੋਵੋ ਦੇ ਨਾਮ ਨਾਲ ਜਾਣਿਆ ਗਿਆ। ਇਸਤਾਦੋ ਨੋਵੋ ਦਾ ਕੰਟਰੋਲ 1974 ਤੱਕ ਰਿਹਾ। ਸਲਾਜ਼ਾਰ ਨੇ ਰੱਜ ਕੇ ਡਿਕਟੇਟਰਸ਼ਿਪ ਕੀਤੀ। ਇਸਤਾਦੋ ਨੋਵੋ 1974 ਵਿੱਚ ਖਤਮ ਹੋਈ ਅਤੇ ਲੋਕਤੰਤਰ ਆਇਆ। ਇਸ ਬਾਰੇ ਡਾਕੂਮੈਂਟਰੀ ਅਖੀਰ ਵਿੱਚ ਸ਼ੋਅ ਹੋਵੇਗੀ, ਜ਼ਰੂਰ ਦੇਖੋ। ਇਸ ਸਾਰੀ ਕਹਾਣੀ ਤੋਂ ਤੁਸੀਂ ਕੀ ਅੰਦਾਜ਼ਾ ਲਗਾਉਂਦੇ ਹੋ ਕਿ ਸਿਸਟਮ ਨੂੰ ਟ੍ਰਿਕ ਕਰਨਾ ਕਿੰਨਾ ਸੌਖਾ ਹੈ। ਯੂਰਪ ਦੀ ਹਿਸਟਰੀ ਦਾ ਸਭ ਤੋਂ ਵੱਡਾ ਸਕੈਂਡਲ ਨਕਲੀ ਨੋਟਾਂ ਦਾ ਨਹੀਂ, ਅਸਲੀ ਨੋਟਾਂ ਦਾ ਸੀ। ਕਮੈਂਟ ਜ਼ਰੂਰ ਕਰੋ। ਮਿਲਦੇ ਹਾਂ ਪੁਰਤਗਾਲ ਦੇ ਕਿਸੇ ਹੋਰ ਸਫ਼ਰ ਤੇ। ਧੰਨਵਾਦ।